आ नौकरा उरे आ जलेबी ला के बाग सारा खरीदया जल्दी आ। हां जी चित्रानी साहब आ बाग खरीदया ते जलेबी नौका नुका ला के बारा जल्दी जा। बारा को जलेबी ला जल्दी जा नुका बाग है खरीदया है का और गर्मी बहुत है सच्ची। और चित्रानी नवा बाग लिया तो सुन दे पे आए बाग ही बड़ा वड्डा सारा ही बाग वड्डा सारा सुन दे तो पाए है सुन दे तो पाए हैं। हां जी चित्रानी साहब तो काम आ मैं तो बड़ी वड्डी खुशी चढ़ी कई अंबा दा ते अमरूदा दा ते किनवा दा बाग लिया। अच्छा तो उस गलाब जा सारा नौकरान सादरा मुंह मीठा कालवन बिजले भी वंडणी है। अच्छा ते आ जाओ मोड़ चलो आयो मोड़ चल यार मुंह मीठा कालवन चलो मोड़ उठी ओ बिरावा जलेबियां खसाए खुशियां मनाई खान। अस्सलाम वालेकुम बाग लिया खुशी च मिठाइयां वंड रही है इस तरह ही वंडिया बाग लै वा। अच्छा हां जी दुदराणी जी शुकुर है चुदराणी जे नौकरां दा ख्याल भी आ गया साडे नौकरां नूं मिठाई खवावणी। चुदराणी जी बड़िया नसां पौंदियां भी बाग खरीदिया एडा वड्डा जल्दी जाओ बाग दे विच चोरी ना कोई करदा पे चलो भज जाओ जल्दी उठियो चलो खा लो मिठा ते जल्दी जाओ चलो पानी तानु देने जी रुआ चल से चुदराणी का अमरूद तू पटदा मेरी एक निकी गार सोला चुदराणी को की तनखा लेना है मेरी 9000 रुपया तनखा है खबर तेन 3000 रुपया देवा ते तू आईयो बाग खरीद ली से। अच्छा गल ही कोई नहीं मेरे ना मिला मेल चाल चंगा रहा जैसे चंगी गल बादशाह तेन बादशाह कार दसा तेरी अखी बड़ी खतरनाक है खतरनाक टाइम से चुप करके ना मेरे ना चूची दे मुंह आ रहा चुप करके ठीक है ना चंगा बेई फोट रंगा तेरा नक दिए चमाड़ा के मैनू जेड़े काम ते लाए मैं अंबी रोना चाह हाय हाय चंगा ठीक नस गया तू अखियो नस गया चंगा। वाह मौला वाह कैसा अमीर बनावण दा चक्कर दिता है जिथो 9000 तनखा जिथे 30000 रुपया तनखा वाह मौला ए चोर जो मैं छानिया फदया है ते चोर मैनू की आ गया है तेरी 9000 तनखा है ते तेनू 30000 तनखा देसा पता नहीं केड़ी लैण ते चोर बोल गया होवे ना ते चोर दी गल जरूर इंदी मैं कान च गोल के रखनी चाहिए बाग ते तू वेला बाय बाय के खाना तो तू कदी फेरा ही मार लिया कर चुदराणी साहब इन्ने पैसे पा जुड़िया उन्होंने भाग लावनी है नौकर के रखे हुन फेरिया का रखे हुन मैं तो तेरा माल खावन का वना ऐवे नहीं मैं तो बाय के खावना माल कोई टाइम आया तो मैं तेनू पूछा जरूर तू खाना बाय के माल मेरे मुछना वो टाइम बढ़िया रही आया मेरे ते कोई गाल नहीं मैं टाइम बड़े बड़े चलो कोई गाल नहीं बड़ा मैं तेनू पूछ ले सा तू किडना के तेज चला ओ चुदराणी जी इन्ना ठीक है मेरे वैसे नहीं तेरे तो बड़ी कावड़ चढ़ी जाती है तू कोरी गिरा खाना ताडा मैं की तू चल जा फेरा मार गया नहीं तो मेरे को जुतियां
ਮੇਰੇ ਕੋਲ ਤਾਂ ਨਹੀਂ ਵਜਦਾ ਚੁਦਰਾਣੀ ਜਾ ਨੌਕਰਾਂ ਤੇ ਮੁੜ ਜਾ ਆਖ ਤੂੰ ਵਾਲੇਕੁਮ ਸਲਾਮ ਆਏ ਨੌਕਰਾਣੀ ਮੇਰੇ ਮਾਲਕ ਦੀ ਤੂੰ ਬੇਇੱਜ਼ਤੀ ਕਰਦੀ ਬੇਇੱਜ਼ਤੀ ਹੁੰਦੀ ਤਾਂ ਕਰੇ ਜਾਨੇ ਕਲ ਬਾਗ ਖਰੀਦਿਆ ਮੈਂ ਤੇ ਕਦੀ ਫੇਰਾ ਹੀ ਨਹੀਂ ਮਾਰਨ ਦਾ ਬਾਗ ਮੈਨੂੰ ਕੀ ਵਾਸਤੇ ਰੱਖਿਆ ਨੇ ਮੈਂ ਫੇਰੇ ਨਹੀਂ ਮਾਰਦਾ ਉਹ ਨੌਕਰ ਖਬਰਦਾਰ ਜੇ ਤੂੰ ਉੱਚਾ ਬੋਲਿਆ ਚੁਦਰਾਣੀ ਗੋਏ ਸਾਡਾ ਦੋ ਜੀਆਂ ਦਾ ਮਾਮਲਾ ਤੇਰਾ ਕੋਈ ਦਖਲ ਨਹੀਂ ਤੇਰੀ ਬੇਇੱਜ਼ਤੀ ਕਰਦੇ ਆ ਮੈਨੂੰ ਦਿਲ ਨੂੰ ਚੰਗਾ ਨਹੀਂ ਲੱਗਿਆ ਕੋਈ ਗੱਲ ਨਹੀਂ ਸਾਡਾ ਦੋਵਾਂ ਜੀਆਂ ਦਾ ਮਸਲਾ ਨਾ ਬਾਗ ਬਾਗ ਦੀ ਰਖਵਾਲੀ ਵਾਸਤੇ ਤੈਨੂੰ ਰੱਖਿਆ ਤੇ ਬਾਗ ਦੀ ਰਖਵਾਲੀ ਕਰ ਜਾ ਠੀਕ ਹੈ ਚੁਦਰਾਣੀ ਮੈਂ ਬਾਗ ਦੀ ਰਖਵਾਲੀ ਕਰਾਂਗਾ ਦੋ ਜੇ ਤੋਂ ਚੁਦਰਾਣੀ ਡਾਹ ਨਾ ਪਵੇ ਯਾਰ ਮੈਂ ਇਹਨੂੰ ਸੰਭਾਲ ਕੇ ਲਿਜਾਉਣਾ ਚੋਰ ਚੋਰ ਨਾ ਫਦੀਵੇ ਤਾਂ ਵੇਖ ਕੀ ਗਈ ਮਾਰਨੀਆਂ ਜੁੱਤੀਆਂ ਚਲੋ ਮੈਂ ਅੱਜ ਤੈਨੂੰ ਵੇਖ ਹੁਣ ਮੇਰੀ ਬਾਂਹ ਪੀੜ ਆਉਂਦੀ ਹੈ ਕਿੱਥੋਂ ਮੇਰੀ ਬਾਂਹ ਮੇਰੀ ਟੁੱਟੀ ਹੋਈ ਹੈ ਚੋਰ ਤੋਂ ਆਹਾ ਬਾਂਹ ਛੱਡ ਦੇ ਮੈਂ ਇਹਦੀ ਨਹੀਂ ਛੱਡਣੀ ਹਾਈ ਬਾਂਹ ਤਾਂ ਜੋ ਮੈਂ ਆਖਿਆ ਤੇਰੇ ਕੋ ਮੱਛੀ ਨਹੀਂ ਬੁਦੀ ਦੀ ਆ ਜਾਉਂਦਾ ਫੜਣੀ ਤੁਮੇ ਉਹ ਝੂਠ ਮਾਰਿਆ ਉਹ ਇੱਕੋ ਲੱਤ ਮਾਰ ਜਾ ਇੱਕ ਤੂੰ ਕੁੱਤੀ ਨਹੀਂ ਹੈ ਦਮਾ ਹੋ ਜਾ ਤੂੰ ਵੀ ਬਾਤ ਪੋਤੇ ਘਰ ਆ ਦੇ ਭਾਈ ਸ਼ਾਨ ਨੂੰ ਸਾਦ ਲੋ ਨਾ ਨਾ ਬਹੁਤ ਜ਼ਰੂਰੀ ਇੱਕ ਗੱਲ ਕਰਨੀ ਅੱਛਾ ਚਿਤਰਾਨੀ ਸਾਹਿਬ ਭਾਈ ਸ਼ਾਨ ਦੀ ਕੀ ਹਾਲ ਹੈ ਕਿਆ ਕਾਲ ਹੈ ਠੀਕ ਹਾਲ ਹੈ ਬੱਚਾ ਚਿਤਰਾਣੀ ਸਾਹਿਬ ਦਾ ਹੁਕਮ ਆਇਆ ਵੀ ਸ਼ਾਨ ਅਲੀ ਨੂੰ ਬੁਲਾ ਕੇ ਲਾਇਆ ਬੜਾ ਜ਼ਰੂਰੀ ਕੰਮ ਤੇ ਚਿਤਰਾਣੀ ਦਾ ਸਾਥ ਹੋਵੇ ਤੇ ਮੈਂ ਨਾ ਜਾਵਾਂ ਤੇ ਮੁੜ ਜਾਓ ਨਾ ਵੀ ਠੀਕ ਆ ਅਸਲਾਮ ਅਲੈਕੁਮ ਚਿਤਰਾਣੀ ਵਾਲੇਕੁਮ ਸਲਾਮ ਹਾਂਜੀ ਚਿਤਰਾਣੀ ਕਿੱਦਾਂ ਬੁਲਾਇਆ ਜੀ ਬਹਿ ਜਾ ਭਾਈ ਬਹਿ ਗਏ ਚਿਤਰਾਣੀ ਤੈਨੂੰ ਮੈਂ ਕਦੀ ਨੌਕਰ ਨਹੀਂ ਸਮਝਿਆ ਨਾ ਮੈਂ ਕਦੀ ਤੈਨੂੰ ਮੁਲਾਜ਼ਮ ਸਮਝਿਆ ਤੈਨੂੰ ਮੈਂ ਆਪਣਾ ਭਾਈ ਸਮਝਿਆ ਹੋਇਆ ਹਾਂ ਹਾਂਜੀ ਤੇ ਅੱਜ ਮੇਰਾ ਛੋਟਾ ਜਿਹਾ ਕੰਮ ਕਰ ਦੇ ਕਿਹੜਾ ਕੰਮ ਆ ਜਿਹੜਾ ਹੈ ਨਾ ਮੇਰਾ ਸਾਈ ਬਣਿਆ ਵਦਾ ਚੌਧਰੀ ਚੌਧਰੀ ਹਾਂ ਅੱਛਾ ਇਹ ਚੌਧਰੀ ਨੂੰ ਖਤਮ ਕਰਕੇ ਸਾਰਾ ਮਾਲ ਖਾ ਕੇ ਸਾਰਾ ਉਜਾੜ ਸਕਿਆ ਕੋਈ ਸ਼ਾਇ ਮੇਰੇ ਪੱਲੇ ਨਹੀਂ ਰਹਿ ਗਈ ਅੱਛਾ ਇਹਦਾ ਗੁੱਟ ਇੱਕ ਐਸਾ ਭਰ ਕੇ ਮੈਨੂੰ ਦਿਸੇ ਹੀ ਨਾ ਦੁਨੀਆਂ ਤੇ ਤੇ ਉਹਨੂੰ ਖਤਮ ਕਰਕੇ ਤੇ ਮੈਨੂੰ ਕੀ ਲੱਭਸੀ ਤੈਨੂੰ ਇਨਾਮ ਦੇ ਦੇਵਾਂਗੇ ਤੇਰਾ ਚਿਦਰਾਣੀ ਸਾਹਿਬ ਜੀ ਉਹਨੂੰ ਪੈਸੇ ਦੇ ਕਰਨਾ ਵਾ ਕਿੰਨੇ ਪੈਸੇ ਦੇਵਾਂਗੇ ਮੈਂ ਡਨ ਕਰ 1 ਲੱਖ ਰੁਪਇਆ ਚਲੋ ਠੀਕ ਹੋ ਗਿਆ ਪਹਿਲੇ ਭਾਵੇਂ ਲਾ ਲੈ ਨਹੀਂ ਮੈਂ ਪਹਿਲੇ ਕੰਮ ਕਰਾਂਗਾ ਫਿਰ ਪੈਸੇ ਲਵਾਂ ਚੱਲ ਜਾ ਕਰ ਕੇ ਠੀਕ ਹੋ ਗਿਆ ਚੰਗਾ ਰੱਬ ਰੱਖਾ ਮੈਂ ਵੀ ਤੈਨੂੰ ਬੈਣ ਸਮਝਦਾ ਠੀਕ ਹੈ ਰੱਬ ਰੱਖ ਅਸਲਾਮ ਅਲੈਕੁਮ ਜ਼ਹੀਰ ਅਬਾਸ ਕੀ ਹਾਲ ਨੇ ਠੀਕ ਆ ਉਹ ਠੀਕ ਹੈ ਅਮਰੂਦ ਤੋੜ ਤੋੜ ਕੇ ਨਾ ਆਪਾਂ ਸ਼ਹਿਨਸ਼ਾਹ ਨਹੀਂ ਹੁੰਨੇ ਆ ਅੱਛਾ ਤੇ ਇੱਕ ਕਹਿ ਮੈਨੂੰ ਕੰਮ ਤੇਰੇ ਨਾਲ ਪਾਇਆ ਗਿਆ ਉਹ ਕਰਸਾ ਹੁੰਦੇ ਨਾ ਆਪਾਂ ਅਮੀਰ ਹੋ ਜਸਾਂ ਉਹ ਕਿਉਂ ਆ ਕੰਮ ਪਾਇਆ ਗਿਆ ਮੇਰੇ ਨਾਲ
ਤੂੰ ਕੋਈ ਬੰਦੇ ਹੈਨ ਕੋਈ ਇਵੇਂ ਦੇ ਤੇਰੇ ਕੋਲ ਸ਼ਰਾਧ ਹੈ ਸ਼ਰਾਧ ਨੂੰ ਵੀ ਲੈ ਕੇ ਆ ਜਲਦੀ ਪਹੁੰਚ ਪਾ ਗਏ ਮੈਨੂੰ ਕੰਮ ਹੈ ਤੁਹਾਡੇ ਨਾਲ ਜਲਦੀ ਜਲਦੀ ਪਹੁੰਚੋ ਗੱਲ ਸੁਣ ਮੇਰੀ ਤੇਰੇ ਤਾਂ ਫੋਨ ਤੇ ਦੀ ਅੱਧੇ ਮੂੰਹ ਨਾਲ ਦੀ ਬਜਦੇ ਕਾਲ ਗਈ ਤੇ ਬੰਦੇ ਹਾਜ਼ਰ ਹੋ ਗਏ ਹੁਣ ਮੈਂ ਤੁਹਾਨੂੰ ਦੱਸਾਂ ਕਿਹੜੀ ਗੱਲ ਰਾਣੀ ਨੀ ਬਾਗ ਵਾਲੀ ਹੁੰਦਾ ਕਿਹੜਾ ਨਾ ਸਾਈ ਚੌਧਰੀ ਉਹਨੂੰ ਪਤਾ ਪਕਾਉਣਾ ਮਰੂਦ ਪੱਟਣ ਤੋਂ ਨਾ ਮੈਨੂੰ ਮਾਰਿਆ ਹੀ ਬੜਾ ਤੇ ਮੈਂ ਜਿਹੜਾ ਨਾ ਬੜੀ ਔਖੀ ਚੋਟ ਛਡਾ ਕੁਟੀਜਾ ਯਾਰ ਕੋਈ ਟੈਨਸ਼ਨ ਨਹੀਂ ਤੁਹਾਨੂੰ 35,000 ਪੈਸੇ ਦਿਆਂਗਾ ਮੈਂ ਜਿਹੜਾ ਤੁਹਾਡੇ ਨਾਲ ਮੇਰੇ ਕੰਮ ਕਰਨਾ ਖਤਮ ਕਰ ਦਿਓ ਮੇਰਾ ਬੈਗ ਬੜਾ ਮਾਲ ਕਰਦਾ ਕਿਉਂ ਹਾਂ ਮੈਨੂੰ ਕਿਉਂ ਫੱਦੀ ਖਾਣ ਯਾਰ ਮੇਰੇ ਕਰੋੜਾਂ ਰੁਪਈਏ ਲੱਗ ਗਿਆ ਨਾ ਸੋਹਣਿਆ ਤੈਨੂੰ ਉਤਾਂ ਲਿਜਾਉਣਾ ਚੌਧਰੀ ਤੇਰੇ ਸਿਰ ਤਾਂ ਬਿਆਨਾ ਲੈ ਚੁੱਕੇ ਹਾਂ ਅਸੀਂ ਕਿੰਨੇ ਮੈਂ ਲਿਆ 5,00,000 ਰੁਪਈਆ ਮੈਨੂੰ ਮਰਿਆ ਨਾ ਕੁਛ ਮੇਰੇ ਕੋਲ ਰੁਪਈਏ ਪੈਣ ਦੋ ਕਨਾਲੀ ਥਾਂ ਵੀ ਹੋਵੇ ਨਾ ਕਰਾ ਲਿਆ ਸੁਭਾ ਅੱਛਾ ਮੋੜ ਇਹ ਗੱਲ ਹੈ ਨਾ ਇੱਥੇ ਤੂੰ ਦਿਸਣਾ ਨਹੀਂ ਅਸੀਂ ਉਹ ਤੇਰੀ ਜਾਇਦਾਦ ਚਲੋ ਲੈ ਲੈਣੇ ਤੂੰ ਇੱਥੇ ਨਾ ਦਿਸੀ ਨਹੀਂ ਕਿ ਅਸੀਂ ਨਾ ਮਾਰਿਆ ਤੈਨੂੰ ਚੁਦਰਾਣੀ ਕਿਸੇ ਹੋਰ ਕੋਲ ਮਰਵਾ ਦੇ ਮੈਂ ਅੱਜ ਹੀ ਬਾਹਰ ਦਾ ਵੀਜ਼ਾ ਕਟਾ ਲੈਣਾ ਜੀ ਮੇਰੀ ਗੱਲ ਛੱਡ ਦੇ ਇਹ ਛੱਡ ਦੇ ਸਾਨੂੰ ਦੇਵਣੇ ਹੈ ਨਾ ਮੇਰੇ ਪੈਨ ਤਾਂ ਸੁਭਾ ਦੇ ਤੇ ਜਾਸਾ ਛੱਡ ਦੋ ਨਾ ਜਾ ਠੀਕ ਹੈ ਨਾ ਇਹ ਇੱਥੇ ਹਟ ਗਏ ਚੱਲ ਓ ਬੇਲੀਓ ਹਾਂਜੀ ਐ ਕਰੋ ਅੱਛਾ ਤੁਸੀਂ ਇੱਥੇ ਤਿੰਨੇ ਬਹੋ ਚੁਦਰਾਣੀਏ ਜਿਹੜਾ ਤੂੰ ਕੰਮ ਕਿਹਾ ਸੀ ਨਾ ਉਹ ਕੰਮ ਤੇਰਾ ਹੋ ਗਿਆ ਠੀਕ ਹੈ ਚੱਲ ਕੁੜੀਏ ਪਾਣੀ ਲੈ ਜਿਹੜਾ ਮੇਰੇ ਨਾਲ ਕੰਮ ਮੁਕਿਆ ਸੀ ਤੇ ਬਸ ਮੈਨੂੰ ਪੈਸੇ ਚਾਹੀਦੇ ਜਿਹੜੇ ਪੈਸੇ ਮੁਕੇ ਉਹ ਨੀ ਮੈਂ ਲੈਣੇ ਮੈਂ 20,00,000 ਰੁਪਇਆ ਲੈਣਾ ਇੰਨਾ ਤਾਂ ਮੇਰੇ ਕੋਲ ਹੀ ਕੋਈ ਨੀ ਹੈਗਾ ਜਿੰਨੇ ਤੂੰ ਮੰਗ ਲੈ ਵਾ ਚੁਦਰਾਣੀਏ ਫਿਰ ਮੈਂ ਤਾਂ ਦੱਸ ਦੂੰਗਾ ਮੈਂ ਕਹਿਣਾ ਚੁਦਰਾਣੀ ਨੇ ਆਪਣੇ ਚੌਧਰੀ ਨੂੰ ਮਰਵਾ ਦਿੱਤਾ ਤੂੰ ਐਂ ਕਰ ਜਿਹੜਾ ਕੁਛ ਹੈ ਉਹ ਸਾਰਾ ਕੁਛ ਮੇਰੇ ਕੋਲ ਲਾ ਲੈ ਤੇ ਮੈਨੂੰ ਛੱਡ ਦੇਵੋ ਦੇ ਦੇ ਮੈਂ ਲੈ ਜਾਂਦਾ ਮੈਂ 20,00,000 ਰੁਪਇਆ ਲੈ ਮੈਂ ਬਾਗ ਵੀ ਲੈਣਾ ਹੀ ਨਾ 2,00,000-3,00,000 ਰੁਪਇਆ ਬੜਾ ਹੈ ਸਾਰੇ ਪੈਸੇ ਮੈਨੂੰ ਦੇ ਮੇਰੇ ਵੇ ਕੋਲ ਵੀ ਕੁਛ ਰਹਿਣ ਦੋ ਮੈਂ ਨਹੀਂ ਜਾਣਾ ਵਾ ਠੀਕ ਆ ਹੁਣ ਮੈਂ ਨਹੀਂ ਦੱਸਾਂਗਾ ਚਲੋ ਠੀਕ ਚੰਗਾ ਰੱਬ ਰੱਖਾ ਜ਼ਹਿਰ ਮੰਦਾ ਬੰਦਾ ਜੋ ਗੱਲਿਆ ਹਜੇ ਤੇ ਹਟਿਆ ਨਾ ਯਾਰ ਪੈਸੇ ਵਾਲਾ ਉਡੀਕ ਉਡੀਕ ਚ ਰਹਿ ਗਿਆ ਅਸਲਾਮੁਅਲੈਕੁਮ ਵਾਲੇਕੁਮ ਸਲਾਮ ਜੀ ਬੇਲੀਆਂ ਬਾਜ ਮੈਂ ਬੰਦਾ ਪਿਆ ਅੱਛਾ ਵਾਹ ਚੱਲ ਬੈਠਾ ਅੱਛਾ ਗੱਲ ਸੁਣੋ ਮੇਰੀ ਅੱਛਾ ਉਹਨਾਂ ਦੱਸਾਂ ਨਾ ਚੁਦਰਾਣੀ ਮੈਨੂੰ ਅੱਛਾ ਰੁਪਈਆ ਦਿੱਤਾ 50,000 ਰੁਪਈਆ ਹਾਂ ਹਾਂ